ਅੱਜ ਆਪਾਂ ਗੱਲ ਕਰਨੀ ਹੈ ਫੀਚਰਸ ਦੇ ਵਿੱਚ ਕਮਾਂਡ ਹੈ ਲੌਫਟਡ ਬੌਸ ਬੇਸ ਦੀ। ਲੌਫਟਡ ਬੌਸ ਬੇਸ ਤੋਂ ਮਤਲਬ ਹੈ ਕਿ ਮੰਨ ਲਓ ਕਿ ਤੁਹਾਡੀ ਜਿਹੜੀ ਪਾਰਟ ਦੀ ਸ਼ੇਪ ਇੱਕ ਸਾਈਡ ਤੋਂ ਰੈਕਟੈਂਗਲ ਹੈ, ਚੌਰਸ ਹੈ, ਦੂਜੇ ਪਾਸਿਓਂ ਰਾਊਂਡ ਹੈ, ਗੋਲ ਹੈ। ਹੁਣ ਇਹਨੂੰ ਤੁਸੀਂ ਕਿਵੇਂ ਬਣਾਓਗੇ? ਇਹਦੇ ਲਈ ਇੱਕੋ ਇੱਕ ਕਮਾਂਡ ਹੈ ਇਹਦੇ ਵਿੱਚ, ਇਹ ਹੈਗੀ ਲੌਫਟਡ ਬੌਸ ਬੇਸ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਸਕੈਚ ਦੇ ਵਿੱਚ ਜਾਣਾ ਹੈ। ਸਕੈਚ ਦੇ ਵਿੱਚ 3D ਸਕੈਚ ਦੇ ਵਿੱਚ ਜਾਵਾਂਗੇ। ਉੱਥੇ ਕੀ ਆ, ਆਪਾਂ ਇੱਕ ਸਰਕਲ ਡਰਾ ਕਰਨਾ ਹੈ। ਇਹ ਕਹਿ ਲਓ ਕਿ ਆਪਾਂ ਫਰੰਟ 'ਤੇ ਸਰਕਲ ਕਰਨ ਲੱਗੇ ਹਾਂ। ਸਰਕਲ ਲਿਆ 20 mm ਦਾ ਇਹ ਸਰਕਲ ਹੈ। ਉਹ ਤੋਂ ਬਾਅਦ ਐਜ਼ ਸਿੰਪਲ ਐਜ਼ ਐਗਜ਼ਿਟ ਸਕੈਚ ਕਰਨਾ ਹੈ। ਫਰੰਟ ਪਲੇਨ ਸਿਲੈਕਟ ਕਰਨਾ ਹੈ। ਇੱਥੇ ਕਮਾਂਡ ਹੈ ਪਲੇਨ ਦੀ, ਪਲੇਨ ਸਿਲੈਕਟ ਕਰਨਾ ਹੈ। ਮੈਨੂੰ ਜਿਹੜੇ ਮੇਰੇ ਪਾਰਟ ਦੀ ਲੈਂਥ ਹੈ ਉਹ 20 mm ਹੈ। ਜਸਟ ਐਜ਼ ਕੁਛ ਨਹੀਂ ਕਰਨਾ, ਇੱਥੇ 20 ਭਰਨਾ, 20, ਇਹਨੂੰ ਓਕੇ ਕਰ ਦੇਣਾ। ਤੁਹਾਡਾ ਪਲੇਨ ਆਫਸੈਟ ਹੋ ਗਿਆ 20 mm ਇੱਧਰਲੇ ਪਾਸੇ। ਹੁਣ ਇੱਥੇ ਆਪਾਂ ਕੀ ਕਰਨਾ ਹੈ, ਰੈਕਟੈਂਗਲ ਲੈਣਾ। ਰੈਕਟੈਂਗਲ ਲਿਆ, ਇਹ ਇੱਥੇ ਸਮਾਰਟ ਡਾਇਮੈਂਸ਼ਨ, ਇਹ ਮੈਨੂੰ 15 ਚਾਹੀਦਾ। ਓਕੇ 15, ਇਹ ਮੈਨੂੰ 15 ਚਾਹੀਦਾ। ਓਕੇ, ਇਹ ਆਪਣੀ ਬਣ ਗਈ ਸ਼ੇਪ। ਐਗਜ਼ਿਟ ਸਕੈਚ ਕਰਨਾ ਹੈ। ਫੀਚਰਸ ਦੇ ਵਿੱਚ ਲੌਫਟਡ ਬੇਸ ਦੇ ਵਿੱਚ ਜਾਣਾ ਹੈ। ਆਪਾਂ ਪਹਿਲੀ ਪ੍ਰੋਫਾਈਲ ਸਿਲੈਕਟ ਕਰਨੀ ਹੈ, ਸਿੰਪਲੀ ਦੂਜੀ ਕਰਨੀ ਹੈ, ਓਕੇ ਕਰਨਾ ਹੈ। ਦੇਖੋ ਇੱਧਰੋਂ ਇਹ ਚੌਰਸ ਹੈ, ਇੱਧਰੋਂ ਗੋਲ ਹੈ। ਇਸ ਕਮਾਂਡ ਨੂੰ ਕਹਿੰਦੇ ਆ ਲੌਫਟ। ਇਹਦੀ ਪ੍ਰੈਕਟਿਸ ਕਰੋ, ਰਿਪੀਟ ਕਰੋ, ਵੀਡੀਓ ਦੇਖੋ ਕਿ ਮੈਂ ਕਿੱਦਾਂ ਕੀਤਾ, ਅਤੇ ਕਮੈਂਟ ਕਰਕੇ ਦੱਸੋ ਕਿ ਅਸੀਂ ਕਰ ਲਿਆ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।